बाबा जी, कई बार मन 2 मिनट में ही भजन करने को मान जाता है, कई बार कहीं घंटे लगा देते हैं। इसका क्या कारण है? बेटा ये तो हमारी अवस्था है ना। अब रोज तो सूरज नहीं निकलता, कभी बादल भी आ जाते हैं। तो कई बार हमारी अवस्था ऐसी होती है कि 2 मिनट में ध्यान लग जाता है, और कई वक्त हमारा मन ऐसा फैला होता है कि घंटों बैठे रहो फिर भी नहीं काबू आता। तो हमने अपनी तरफ से मेहनत करनी है कि हमारी अवस्था ऐसे बने कि जब भी हम मालिक के बारे में सोचें या सिमरन करें, एकदम एकाग्रता आए। बाबा जी, दूसरा क्वेश्चन है, परमार्थ को स्वार्थ के साथ जोड़ देते हैं। परमार्थ कहते हैं परमार्थ अच्छा है तो स्वार्थ भी अच्छा है, ये अलग अलग नहीं, स्वार्थ अलग चीज है, परमार्थ अलग चीज है। बेटा परमार्थ ठीक होगी तो स्वार्थ ठीक होगा। स्वार्थ ठीक होने का मतलब ये तो नहीं कि परमार्थ बन जाएगी बेटा। शुरुआत तो परमार्थ से करनी चाहिए ना। ठीक। अगर परमार्थ ठीक होगी, मालिक का साथ होगा, तो मालिक अपने आप सारे कार्य पूरे करवाएगा। बाबा जी सवाल भी ਤੁਹਾਡਾ ਆ ਤੇ ਕਰਨਾ ਵੀ ਤੁਸੀਂ ਹੈ ਬਾਬਾ ਜੀ। ਮੇਰੇ ਤਾਂ ਹਿੰਮਤ ਹੈ ਨਹੀਂ ਮੈਂ ਸਵਾਲ ਕਰ ਸਕਾਂ। ਬਾਬਾ ਜੀ ਬੇਨਤੀ ਇੰਨੀ ਆ, 7-8 ਸਾਲ ਹੋ ਗਏ ਨਾਮਦਾਨ ਲਿਆ ਨੂੰ, ਪਰ ਇੰਨੀ ਨਾਮਦਾਨ ਤਾਂ ਲਿਆ ਪਰ ਬਾਬਾ ਜੀ ਕੋਈ ਕੁਛ ਨਹੀਂ ਖੱਟਿਆ। ਨਹੀਂ ਬੇਟਾ, ਆਪਾਂ ਗਿਣਤੀ ਨਹੀਂ ਕਰਨੀ, ਆਪਾਂ ਨਤੀਜਾ ਨਹੀਂ ਦੇਖਣਾ। ਪਿਆਰ ਵਿੱਚ ਕਦੇ ਨਤੀਜਾ ਨਹੀਂ ਦੇਖੀਦਾ, ਪਿਆਰ ਕਰੀਦਾ ਪਿਆਰ ਵਾਸਤੇ। ਜੇ ਨਤੀਜਾ ਦੇਖਾਂਗੇ ਬੇਟਾ ਆਪਣੀ ਕਰਨੀ ਦਾ ਮਿਲੂਗਾ, ਸਾਡੀ ਕਰਨੀ ਕਦੇ ਇੰਨੀ ਹੋ ਨਹੀਂ ਸਕਦੀ। ਸੋ ਇਸ ਕਰਕੇ ਕਾਹਦੇ ਵਾਸਤੇ ਨਤੀਜਾ ਦੇਖਣਾ ਬੇਟਾ। ਬਾਬਾ ਜੀ ਗਲਤੀਆਂ ਦੀ ਗਲਤੀਆਂ ਕਰੀ ਜਾਣਦੇ ਹੈਗੇ। ਹੋਰ ਬਾਬਾ ਜੀ ਇਹ ਸਿਰਫ ਤੁਹਾਡੀ ਦਇਆ ਮਿਹਰ ਹੋਵੇ ਤੇ ਫੇਰ ਵੀ ਬਾਬਾ ਜੀ ਗੱਲ ਬਣਦੀ ਹੈ ਜੀ। ਆਪਾਂ ਕਾਹਨੂੰ ਸੋਚਦੇ ਹਾਂ ਕਿ ਉਹਦੀ ਦਇਆ ਨਹੀਂ ਗੀ ਬੇਟਾ। ਕੋਈ ਜ਼ਿੰਮੇਵਾਰੀ ਚੁੱਕੂਗਾ ਜੇ ਉਹ ਸੋਚੂਗਾ ਕਿ ਇਹ ਨਿਭਾ ਨਹੀਂ ਸਕਦਾ। ਜੇ ਉਹਨੇ ਸਾਡੇ ਵਿੱਚ ਵਿਸ਼ਵਾਸ ਰੱਖਿਆ ਹੈ, ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਤਾਂ ਸਾਨੂੰ ਵੀ ਨਾਲ ਚੱਲਣਾ ਚਾਹੀਦਾ। ਜੀ ਨੁਕਸਾਨ ਤਾਂ ਅੱਗੇ ਜਾ ਕੇ ਸਾਡਾ ਹੋਊ ਬੇਟਾ। ਜੀ ਤਾਂ ਆਪਣਾ ਫਾਇਦਾ ਨੁਕਸਾਨ ਹੀ ਦੇਖ ਲਈਏ, ਜੇ ਹੋਰ ਕੁਛ ਨਹੀਂ ਤਾਂ। ਜੀ ਬਾਬਾ ਜੀ ਬਸ ਦਇਆ ਮਿਹਰ ਬਣਾਈ ਰੱਖਿਓ। ਆਪਣਾ ਨਾਮਦਾਨ ਪੂਰੀ ਤਰ੍ਹਾਂ ਬਾਬਾ ਜੀ ਅੰਦਰੋਂ ਵੀ ਉਹੀ ਵਾਲੀ ਜਿੱਦਾਂ ਪਹਿਲਾਂ ਫੀਲਿੰਗ ਦਿੱਤੀ ਸੀ ਉਦਾਂ ਹੀ ਦਿਓ ਬਾਬਾ ਜੀ। बाबा बाबा जी, आपका बहुत बहुत धन्यवाद, आपने ये मौका दिया मुझे। बाबा जी, मेरा सवाल है कि कई बार ऐसा होता है कि मन में कुछ बातों को लेके हम बहुत घबरा जाते हैं, डर जाते हैं, तो ऐसा क्यों होता है बाबा जी, और हमें क्या करना चाहिए? बेटा जो डर है ना, वो अज्ञानता का डर है। जैसे अंधेरा कमरा है, अंदर जाने से डरते हैं क्योंकि हमें मालूम नहीं है कि अंधेरे के पीछे क्या छुपा है। अब अंदर जाने से पहले हम बत्ती जगा लें, दिखाई देता है तो डर भी खत्म हो जाता है बेटा। तो वैसे ही क्योंकि हम उस अंधेरे की अवस्था में हैं, इसलिए डर बैठ जाते हैं। हम अपने अंदर जागृता लाएंगे, सारे डर खत्म हो जाएंगे बेटा। इसीलिए तो भजन सिमरन दिया जाता है ना, कि हमारे अंदर जागृता है, हमें सब चीज़ों की पहचान हो जाए। बाबा जी, मेरे पूरे परिवार पे दया मेहर करना, और मुझे और मेरे परिवार को मेरे और मेरे परिवार को भजन सिमरन करने की शक्ति देना बाबा जी। राजस्थान बाबा जी। ਬਾਬਾ ਜੀ ਮੇਰਾ ਸਵਾਲ ਹੈ ਕਿ ਅੱਜ ਦੇ ਸਮੇਂ ਵਿੱਚ ਗੁਰੂ ਬਹੁਤ ਨੇ ਤੇ ਆਪਾਂ ਪੂਰਨ ਗੁਰੂ ਦੀ ਪਛਾਣ ਕਿੱਦਾਂ ਕਰੀਏ ਤੇ ਉਹਨਾਂ ਤੇ ਆਪਣਾ ਅਡੋਲ ਵਿਸ਼ਵਾਸ ਕਿੱਦਾਂ ਬਣਾ ਕੇ ਰੱਖੀਏ। ਜੇ ਅਸੀਂ ਇਮਤਿਹਾਨ ਲੈ ਸਕਦੇ ਤਾਂ ਫਿਰ ਸਾਨੂੰ ਸਿੱਖਣ ਦੀ ਕੀ ਲੋੜ ਹੈ। ਇਹ ਤਾਂ ਉਹੀ ਗੱਲ ਹੈ, 5 ਸਾਲ ਦਾ ਬੱਚਾ ਕਹੇ ਕਿ ਮੈਂ ਪਹਿਲਾਂ ਦੇਖੂੰਗਾ ਕਿ ਕਿਹੜਾ ਟੀਚਰ ਚੰਗਾ ਜਿਹੜਾ ਮੈਨੂੰ ਸਿਖਾ ਸਕਦਾ। ਠੀਕ ਹੈ ਨਾ। ਆਪਾਂ ਤਾਂ ਇਹ ਦੇਖਣਾ ਬੇਟਾ ਆਪਣਾ ਕੀ ਲਕਸ਼ ਹੈ। ਜਿੰਨੇ ਵੀ ਸੰਤ ਮਹਾਤਮਾ ਹੈ, ਮਹਾਪੁਰਖ ਹੈ, ਇਹ ਨਹੀਂ ਕਿ ਰਸਤਾ ਅਲੱਗ-ਅਲੱਗ ਹੈ ਬੇਟਾ, ਰਸਤਾ ਸਾਰਿਆਂ ਦਾ ਇੱਕੋ ਜਿਹਾ ਹੈ। ਸਿਰਫ ਸਾਡਾ ਕੰਫਰਟ ਲੈਵਲ ਹੁੰਦਾ ਕਿ ਇਨਸਾਨ ਕਿਸੇ ਨਾਲ ਉਹਨੂੰ ਚੰਗਾ ਲੱਗਦਾ, ਕਿਸੇ ਦਾ ਬੋਲਣ ਦਾ ਲਹਿਜ਼ਾ ਜਾਂ ਕਰਨ ਦਾ ਲਹਿਜ਼ਾ ਉਹਨੂੰ ਨਹੀਂ ਠੀਕ ਲੱਗਦਾ। ਸੋ ਜਿਹਦੇ ਨਾਲ ਵੀ ਹੈ, ਮਕਸਦ ਰੂਹਾਨੀਅਤ ਹੈ। ਮਕਸਦ ਉਹ ਸੰਤ ਮਹਾਤਮਾ ਨਹੀਂ, ਉਹ ਤਾਂ ਇੱਕ ਜ਼ਰੀਆ ਹੈ। ਮਕਸਦ ਰੂਹਾਨੀਅਤ ਹੈ। ਹੁਣ ਉਸ ਮਕਸਦ ਨੂੰ ਕਿਵੇਂ ਪੂਰਾ ਕਰਨਾ ਹੈਗਾ, ਕਿਹਦੇ ਜ਼ਰੀਏ ਕਰਨਾ ਹੈ, ਇਹ ਤੁਹਾਡੀ ਪਹਿਚਾਣ ਦੇ ਉੱਤੇ ਹੈ। ਤੇ ਬਾਬਾ ਜੀ ਵਿਸ਼ਵਾਸ ਕਿੱਦਾਂ ਬਣਾ ਕੇ ਰੱਖੀਏ। ਵਿਸ਼ਵਾਸ ਤੁਸੀਂ ਨਹੀਂ ਬਣਾ ਸਕਦੇ ਬੇਟਾ। ਵਿਸ਼ਵਾਸ ਆਊਗਾ ਜਦੋਂ ਆਪਾਂ ਕਰਨੀ ਦੇ ਜ਼ਰੀਏ ਅੱਗੇ ਵਧਾਂਗੇ ਬੇਟਾ। ਇਹ ਸੁਣਨ ਸੁਣਾਉਣ ਦੇ ਨਾਲ, ਕਿਤਾਬਾਂ ਪੜ੍ਹਨ ਦੇ ਨਾਲ ਨਹੀਂ ਵਿਸ਼ਵਾਸ ਆਉਣ ਲੱਗਿਆ। ਵਿਸ਼ਵਾਸ ਆਪਣੀ ਹੱਡ ਬੀਤੀ ਤੇ ਆਊਗਾ ਜਦੋਂ ਕਰਨੀ ਕਰਾਂਗੇ, ਅੰਦਰੋਂ ਉਹਦਾ ਅਨੁਭਵ ਹੋਊਗਾ, ਤਾਂ ਵਿਸ਼ਵਾਸ ਆ। ਬਾਬਾ ਜੀ ਆਪਣੀ ਸੇਵਾ ਦੀ ਬਖਸ਼ਿਸ਼ ਕਰਨਾ ਮੈਨੂੰ ਤੇ ਪਰਿਵਾਰ ਨੂੰ, ਤੇ ਨਾਮਦਾਨ ਦੀ ਵੀ ਬਖਸ਼ਿਸ਼ ਕਰਨਾ, ਤੇ ਮੇਰੇ ਵੱਡੇ ਭਰਾ ਨੂੰ
ਆਪਣੀ ਸੇਵਾ ਚਲਾ ਕੇ ਰੱਖਿਓ ਤੇ ਉਹਨੂੰ ਰੂਹਾਨੀ ਤਰੱਕੀ ਜ਼ਰੂਰ ਬਖਸ਼ਿਓ ਜੀ। ਬਸ ਹੋਣੀ। ਬਾਬਾ ਜੀ ਬਹੁਤ ਬਹੁਤ ਸ਼ੁਕਰ ਹੈ ਤੁਸੀਂ ਅੱਜ ਇੱਥੇ ਖੜਾ ਕੇ ਮੰਮੀ ਦਾ ਸੁਪਨਾ ਪੂਰਾ ਕਰਤਾ ਹੈ, ਕਿਉਂਕਿ ਉਹ ਚਾਹੁੰਦੇ ਸੀ ਕਿ ਮੈਂ ਕਦੀ ਇੱਥੇ ਆ ਕੇ ਨਾ ਤੁਹਾਡੇ ਕੋਲ ਰੂਬਰੂ ਹੋਵਾਂ। ਤੇ ਬਾਬਾ ਜੀ ਕੁਐਸਚਨ ਕੋਈ ਨਹੀਂ, ਇੱਕ ਕਨਫਿਊਜ਼ਨ ਹੈ ਬਾਬਾ ਜੀ। ਉਹਨਾਂ ਲਾਈਫ ਦੇ ਐਸੀ ਸਟੇਜ ਤੇ ਆ ਗਏ ਆ ਨਾ ਕਿ ਬਾਣੀ ਦੀ ਜੋ ਤੁਕ ਹੈ ਕਿ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਚਿੰਤਾ ਤਾਕੀ ਕੀਜੀਏ ਜੇ ਅਨਹੋਣੀ ਹੋਏ। ਹੁਣ ਨਾ ਲਾਈਫ 'ਚ ਮਤਲਬ ਉਹ ਕੋਈ ਚਿੰਤਾ ਵੀ ਨਹੀਂ ਰਹੀ, ਡਰ ਵੀ ਨਹੀਂ ਹੈ, ਬਹੁਤ ਹੀ ਨਾ ਮਤਲਬ ਮੈਂ ਬੇਪਰਵਾਹ ਜਿਹੀ ਹਾਂ, ਲਾਪਰਵਾਹ ਨਹੀਂ ਗੀ, ਬੇਪਰਵਾਹ। ਤੇ ਬਾਬਾ ਜੀ ਇਹ ਚੰਗੀ ਗੱਲ ਹੈ? ਬਹੁਤ ਚੰਗੀ ਗੱਲ ਹੈ ਬੇਟਾ, ਵਿਸ਼ਵਾਸ ਦੀ ਗੱਲ ਹੈ ਨਾ। ਜੇ ਆਪਾਂ ਨੂੰ ਮਾਲਿਕ ਵਿੱਚ ਵਿਸ਼ਵਾਸ ਹੈ, ਆਪਾਂ ਕਿਉਂ ਘਬਰਾਣਾ ਕਿਸੇ ਚੀਜ਼ ਤੋਂ ਬੇਟਾ। ਤੇ ਜਿਹਦੇ ਜਿਹੜੇ ਬੱਚੇ ਨੂੰ ਅਹਿਸਾਸ ਹੋਵੇ ਕਿ ਮੇਰਾ ਪਿਓ ਨਾਲ ਖੜਾ ਹੈ, ਉਹ ਫਿਕਰ ਕਰਦਾ ਹੈ ਨਹੀਂ, ਫਿਰ ਤੇ ਤਾਂ ਚੰਗੀ ਗੱਲ ਹੈ ਬੇਟਾ। ਹਮੇਸ਼ਾ ਮਤਲਬ ਕੁਝ ਵੀ ਅਗਰ ਕਿਸੇ ਸਿਚੁਏਸ਼ਨ 'ਚ ਹੁੰਦੀ ਆ ਨਾ ਤਾਂ ਵਿਸ਼ਵਾਸ ਹੈ ਬਹੁਤ ਜ਼ਿਆਦਾ, ਬਹੁਤ ਪੱਕਾ, ਔਰ ਉਹ ਰਹਿੰਦਾ ਹੈ ਹਮੇਸ਼ਾ। ਨਹੀਂ ਬੇਟਾ, ਹਰ ਵਕਤ ਨਾ ਵਿਸ਼ਵਾਸ ਰੱਖਣਾ ਹੈ, ਆਪਣੇ ਵੱਲੋਂ ਮਿਹਨਤ ਕਰਨੀ ਹੈ, ਔਰ ਜੋ ਉਹਦੀ ਮੌਜ ਹੈ ਉਹਦੇ ਭਾਣੇ 'ਚ ਰਹਿਣਾ। ਤੇ ਬਾਬਾ ਜੀ ਜਿੱਦਾਂ ਆਪ ਜੀ ਫਰਮਾਉਂਦੇ ਹੋ ਨਾ ਕਿ ਇਨਸਾਨ ਨੂੰ ਇੱਕ ਵਿਵੇਕ ਦੀ ਤਾਕਤ ਮਿਲੀ ਹੋਈ ਹੈ, ਸੈਂਸ ਆਫ ਡਿਸਕ੍ਰਿਮੀਨੇਸ਼ਨ, ਤੇ ਉਹ ਅਪਲਾਈ ਕਰਨਾ ਚਾਹੀਦਾ। ਤੇ ਬਾਬਾ ਜੀ ਉਹ ਹਰ ਸਿਚੁਏਸ਼ਨ 'ਚ ਆਪਾਂ ਨੂੰ ਵਿਵੇਕ ਮਤਲਬ ਉਹ ਚਲਾਣਾ ਹੀ ਹੈ ਆਪਣਾ। ਮੈਨੂੰ ਇਹ ਉਦਾਹਰਨ ਦੇ ਦਿਓ ਕਿ ਕਿਸ ਵਿਸ਼ੇ ਵਿੱਚ ਵਿਵੇਕ ਤੋਂ ਬਗੈਰ ਇਨਸਾਨ ਚੱਲ ਸਕਦਾ। ਹਾਂ, ਪਰ ਇੱਕ ਡਿਸੀਜਨ ਮੇਕਿੰਗ ਲਈ ਵਿਵੇਕ ਤਾਂ ਚਾਹੀਦਾ ਹੀ ਹੈ। ਤਾਂ ਫਿਰ ਹਾਂ, ਮੈਨੂੰ ਪਤਾ ਤੁਸੀਂ ਜਵਾਨ ਲੋਕ ਦਿਲ ਦੇ ਨਾਲ ਚੱਲਦੇ ਹੋ, ਮਗਰ ਦਿਲ ਤਾਂ ਬਥੇਰੇ ਧੋਖੇ ਦਿੰਦਾ। ਨਹੀਂ, ਪਰ ਜਿੱਦਾਂ ਮਤਲਬ ਇਹ ਮੈਂ ਸੁਣੀ, ਮਤਲਬ ਜੋ ਸੁਣਦੀ ਆ ਨਾ ਉਹਦੇ ਬਾਰੇ ਵਿਚਾਰ ਕਰਦੀ, ਮਤਲਬ ਮੈਂ ਨਹੀਂ ਸੋਚਦੀ, ਮੈਂ ਮਤਲਬ ਜੋ ਪਰਮਾਤਮਾ ਦੀ ਰਜ਼ਾ ਹੈ ਉਹਦੇ 'ਚ ਠੀਕ ਹਾਂ। ਆਪਾਂ ਨੂੰ ਤੇ ਪਤਾ ਬੇਟਾ, ਹਾਲੇ ਕੀ ਪਤਾ ਆਪਾਂ ਨੂੰ ਉਹਦੀ ਰਜ਼ਾ ਵੀ ਕੀ ਹੈ ਬੇਟਾ। ਇਸੇ ਕਰਕੇ ਮਾਲਿਕ ਨੇ ਵਿਵੇਕ ਦਿੱਤਾ ਹੈ ਕਿ ਥੋੜਾ ਜਿਹਾ ਸੋਚ ਵਿਚਾਰ ਕੇ ਚੱਲੀਏ। ਆਪਾਂ ਹਲੇ ਉਸ ਅਵਸਥਾ 'ਚ ਨਹੀਂ ਪਹੁੰਚੇ ਕਿ ਜਿੱਥੇ ਆਪਾਂ ਨੂੰ ਅਹਿਸਾਸ ਹੋ ਜੇ ਕਿ ਉਹਦਾ ਭਾਣਾ ਕੀ ਹੈ, ਉਹਦੀ ਰਜ਼ਾ ਕੀ ਹੈ। ਉਹ ਲਕਸ਼ ਹੈ, ਉਹਦੇ ਤਰਫ ਆਪਾਂ ਵਧਣ ਦੀ ਕੋਸ਼ਿਸ਼ ਕਰਦੇ। ਬਾਬਾ ਜੀ ਇੱਕ ਰੱਬ ਤੁਹਾਨੂੰ ਮੰਨਿਆ, ਇੱਕ ਰੱਬ ਮੰਮੀ ਨੂੰ ਮੰਨਿਆ ਹੋਇਆ ਆ, ਤੇ ਮੰਮੀ ਨੂੰ ਹਰ ਖੁਸ਼ੀ ਦਿਓ ਜੋ ਵੀ ਉਹ ਡਿਜ਼ਰਵ ਕਰਦੇ, ਉਸ ਤੋਂ ਜ਼ਿਆਦਾ ਹੀ ਦਿਓ। ਬਾਬਾ ਜੀ ਤੁਹਾਡਾ ਬਹੁਤ ਬਹੁਤ ਸ਼ੁਕਰ ਹੈ। ਬਾਬਾ ਜੀ ਜਿੱਦਾਂ ਤੁਸੀਂ ਹਮੇਸ਼ਾ ਕਹਿੰਦੇ ਹੋ ਸਤਸੰਗ ਦੇ ਵਿੱਚ ਕਿ ਇਨਸਾਨ ਨੂੰ ਹਮੇਸ਼ਾ ਬੈਲੈਂਸ ਬਣਾ ਕੇ ਰੱਖਣਾ ਚਾਹੀਦਾ ਲਾਈਫ ਦੇ ਵਿੱਚ, ਪਰਮਾਰਥ ਦਾ ਤੇ ਸਵਾਰਥ ਦਾ। ਪਰ ਜਿੱਦਾਂ ਕਿ ਮੈਂ ਨਾਮਦਾਨ ਦੀ ਬਖਸ਼ਿਸ਼ ਨਹੀਂ ਹੋਈ ਹਲੇ, ਤਾਂ ਮੈਂ ਕੀ ਕਰ ਸਕਦਾ ਬਾਬਾ ਜੀ? ਮਤਲਬ ਮਨ ਬਹੁਤ ਭਟਕ ਜਾਂਦਾ ਕਈ ਵਾਰੀ। ਬੇਟਾ ਚੰਗੇ ਇਨਸਾਨ ਤਾਂ ਬਣੀਏ, ਆਪਾਂ ਨੂੰ ਸਾਰਿਆਂ ਨੂੰ ਪਤਾ ਸਹੀ ਔਰ ਗਲਤ ਦਾ ਕੀ ਹੈ ਬੇਟਾ। ਆਪਾਂ ਨੀਤ ਬਣਾ ਲਈਏ, ਚੰਗੇ ਇਨਸਾਨ ਬਣੀਏ ਤਾਂ ਹੀ ਤਾਂ ਨਿਭਾ ਸਕਾਂਗੇ ਬੇਟਾ। ਤਾਂ ਬਾਬਾ ਜੀ ਨੀਂਹ ਬਣਾਉਣ ਲਈ ਕੀ ਕਰਨਾ ਚਾਹੀਦਾ? ਇਨਸਾਨੀਅਤ, ਚੰਗੇ ਇਨਸਾਨ ਬਣੋ, ਮਾਂ ਬਾਪ ਦਾ ਕਹਿਣਾ ਮੰਨੋ, ਸਹੀ ਰਸਤਾ ਅਪਣਾਓ। ਤੇ ਬਾਬਾ ਜੀ ਮੇਰਾ ਦੂਸਰਾ ਕੁਐਸਚਨ ਇਹ ਹੈ ਕਿ ਜਿੱਦਾਂ ਦੁਨਿਆਵੀ ਰਿਸ਼ਤੇ ਹੈ, ਸਾਨੂੰ ਪਤਾ ਹੈ ਕਿ ਸਭ ਨੇ ਸਾਥ ਛੱਡ ਜਾਣਾ ਹੈ, ਤਾਂ ਰਿਸ਼ਤੇ ਬਾਬਾ ਜੀ ਜਿਹੜਾ ਦੁਨਿਆਵੀ ਪਿਆਰ ਆ ਉਹਦੀ ਕੀ ਇੰਪੋਰਟੈਂਸ ਰਹੀ ਫਿਰ? ਮਤਲਬ ਜਦ ਆਖਿਰ ਚ ਸਭ ਨੇ ਛੱਡ ਹੀ ਜਾਣਾ ਹੈ ਤਾਂ ਨਹੀਂ ਬੇਟਾ, ਹੁਣ ਆਪਾਂ ਜੇ ਸਾਨੂੰ ਪਤਾ ਹੈ ਕਿ ਅੱਜ ਮੈਨੂੰ ਇੰਨੀ ਰੋਟੀ ਖਾਣੀ ਹੈ, ਤਾਂ ਫਿਰ ਮੈਂ ਕਹਿੰਦਾ ਕਿ ਮੈਂ ਬਸ ਇੰਨੀ ਕਮਾਈ ਕਰੂੰਗਾ। ਬੇਟਾ ਹਰ ਇੱਕ ਚੀਜ਼ ਦਾ ਇੱਕ ਮਕਸਦ ਹੁੰਦਾ ਹੈ। ਇਨਸਾਨ ਇਕੱਲਾ ਨਹੀਂ ਰਹਿ ਸਕਦਾ, ਇਹਨੂੰ ਸਹਾਰਾ ਚਾਹੀਦਾ, ਹਰ ਵਕਤ ਸਹਾਰਾ ਚਾਹੀਦਾ। ਨੋ ਮੈਨ ਇਜ਼ ਐਨ ਆਈਲੈਂਡ, ਅੰਗਰੇਜ਼ੀ ਦਾ ਇੱਕ ਮੁਹਾਵਰਾ ਹੈਗਾ, ਠੀਕ ਹੈ ਨਾ। ਇਸ ਕਰਕੇ ਮਗਰ ਹਰੇਕ ਰਿਸ਼ਤੇ ਦੀ ਹੱਦ ਵੀ ਹੈ। ਆਪਾਂ ਐਕਸਟ੍ਰੀਮ ਤੇ ਚਲੇ ਜਾਂਦੇ ਹਾਂ, ਜਾਂ ਤਾਂ ਰਿਸ਼ਤਾ ਜੋੜਦੇ ਨਹੀਂ, ਜੇ ਜੋੜਦੇ ਹਾਂ ਤਾਂ ਇੰਨੇ ਖੁੱਭ ਜਾਂਦੇ ਆ ਕਿ ਸਾਰਾ ਕੁਝ ਭੁੱਲ ਕੇ ਬਹਿ ਜਾਂਦੇ ਆ। ਸੋ ਮਾਲਿਕ ਨੇ ਇਹ ਨਹੀਂ ਕਿਹਾ ਕਿ ਤੁਸੀਂ ਰਿਸ਼ਤਾ ਨਾ ਜੋੜੋ ਜਾਂ ਪਿਆਰ ਨਾ ਕਰੋ, ਮਗਰ ਉਸ ਹੱਦ ਵਿੱਚ ਰਹੋ ਨਾ। ਹੱਦ ਵਿੱਚ ਰਹੋਗੇ ਤਾਂ ਹਰੇਕ ਚੀਜ਼ ਚੰਗੀ ਨਿਭੂਗੀ। ਮਗਰ ਜੇ ਹੱਦ ਤੋਂ ਜ਼ਿਆਦਾ ਉਮੀਦ ਰੱਖੋਗੇ, ਉਹਦੀ ਹੱਦ ਹੀ ਉਨੀ ਹੈ, ਤਾਂ ਉਸ ਤੋਂ ਜ਼ਿਆਦਾ ਕਿੱਥੋਂ ਮਿਲੂਗਾ बेटा। बाबा जी मेरा फर्स्ट क्वेश्चन है कि जिनको नामदान नहीं मिलता या जिनकी उम्र अभी कम है,
तो उनको अपने गुरु से रिश्ता बनाने के लिए क्या करना चाहिए? अच्छे इंसान बने, माँ बाप के कहने में रहे। बाबा जी, दूसरा क्वेश्चन है कि मैं बहुत सेंसिटिव हूँ और मेरे को गुस्सा भी आ जाता है और टेंशन बहुत ज़्यादा होती है। मुझे क्या करना चाहिए? बेटा ये चीज़ें अच्छी नहीं है, अभी तो हमारी उम्र क्या है, अभी से गिले शिकवे करने शुरू कर दिए तो ज़िंदगी कैसे निकलेगी बेटा। ज़िंदगी बहुत छोटी है बेटा। अगर ज़िंदगी से सही तरीके से आपने सब कुछ लेना है तो इन चीज़ों को छोड़ना पड़ेगा बेटा, तभी तो कदर करेंगे, तभी तो ज़िंदगी की खुशी हासिल कर सकेंगी आप। बाबा जी, मेरे गोल को अचीव करने में मेरा साथ देना और अपने साथ रखना हमेशा। थैंक यू। First of all, I just want to thank you. Thank you so much for giving this beautiful opportunity. I used to think that I'm unlucky, but today you proved me wrong. Babaji, my first question is that I want to be an independent girl, but sometimes I get distracted. I can't concentrate on my studies. I just need your help and support so that I can feel proud of my parents. First you tell me, how come your English is so good? Huh? You speak better English than me? Huh? Beta, just proves that when you put your mind to it, you can do it. ठीक है ना? We shouldn't lose faith. If we put our attention to it, beta, we have a long way to go. And at this moment, if we get distracted, we will have to struggle our entire life. But if this moment you take out a little bit of time, focus on what you want to achieve, you can spend your rest of your life in peace and happiness. My second question is that how can we stay connected with Bhajan and Simran? What is the first step to do? Always better keep him by your side. Just like we always try and feel the presence of our parents, try and feel the presence of the divine in your life, beta. If you can do that, then automatically you'll get the confidence that he's always by my side. You will never be afraid. You will always be able to do everything that you want to do. Yes. Thank you so much. ਥੈਂਕ ਯੂ ਬਾਬਾ ਜੀ ਫॉर ਦਿਸ ਓਪਰਚ्युनिटी। ਨਾਮਦਾਨ ਤੋਂ ਬਾਅਦ ਅੱਜ ਤੁਹਾਡੇ ਬਹੁਤ ਸੋਹਣੇ ਦਰਸ਼ਨ ਹੋ ਰਹੇ ਆ। ਅੱਛਾ, ਪਹਿਲਾਂ ਮਾੜੇ ਹੋਏ ਸੀ? ਨਹੀਂ ਬਾਬਾ ਜੀ, ਬਹੁਤ ਹਾਂ। ਸੋਹਣੇ ਦਰਸ਼ਨ ਹੁੰਦੇ ਆ ਸੱਚੇ ਹਾਂ। ਪਾਤਸ਼ਾਹ। ਬਾਬਾ ਜੀ ਕੀ ਆਪਣਾ ਗੁਰੂ ਪ੍ਰਤੀ ਪਿਆਰ ਤੇ ਗੁਰੂ ਪ੍ਰਤੀ ਵਿਸ਼ਵਾਸ ਇਸ ਤੋਂ ਵੀ ਉੱਪਰ ਹੈ ਭਜਨ ਸਿਮਰਨ? ਸਭ ਤੋਂ ਉੱਤੇ ਹੈ ਬੇਟਾ, ਕਿਉਂਕਿ ਭਜਨ ਸਿਮਰਨ ਦੇ ਜ਼ਰੀਏ ਹੀ ਵਿਸ਼ਵਾਸ ਔਰ ਪਿਆਰ ਬਣੂਗਾ। ਇਹ ਇਸ ਵਕਤ ਤਾਂ ਆਪਾਂ ਖਿਆਲੀ ਪਲਾਓ ਬਣਾ ਕੇ ਬੈਠੇ ਹਾਂ। ਸਾਡਾ ਕੋਈ ਇਮਤਿਹਾਨ ਨਾ ਲਵੇ, ਆਪਣੇ ਚੋਂ ਪਾਸ ਨਹੀਂ ਹੋ ਸਕਦਾ ਕੋਈ। ਅਸੀਂ ਸੋਚਦੇ ਹਾਂ ਕਿ ਸਾਨੂੰ ਵਿਸ਼ਵਾਸ ਹੈਗਾ। ਹਾਂਜੀ ਸੋ ਇਸ ਕਰਕੇ ਬੇਟਾ ਭਜਨ ਸਿਮਰਨ ਕਰਾਂਗੇ, ਅੰਦਰੋਂ ਉਸ ਚੀਜ਼ ਦਾ ਅਹਿਸਾਸ ਹੋਊਗਾ, ਤਾਂ ਸੱਚਾ ਵਿਸ਼ਵਾਸ ਬਣੂਗਾ। ਠੀਕ ਹੈ ਬਾਬਾ ਜੀ। ਬਾਬਾ ਜੀ ਕੀਓ ਕੁਲ ਮਾਲਕ ਅੰਤ ਵੇਲੇ ਸਭ ਨੂੰ ਲੈਣ ਆਊਗਾ। ਸਾਰਿਆਂ ਫਰਕ ਇੰਨਾ ਹੀ ਹੈ ਬੇਟਾ ਕਿ ਜਿਹਨੇ ਤਾਂ ਜਿੰਦੇ 'ਚ ਹੀ ਰਿਸ਼ਤਾ ਜੋੜ ਲਿਆ ਉਹ ਤਾਂ ਪਹਿਚਾਨ ਲੈਂਦਾ, ਜਿਹਨੇ ਰਿਸ਼ਤਾ ਹੀ ਨਹੀਂ ਜੋੜਿਆ, ਜਿਹਨੂੰ ਪਹਿਚਾਨ ਹੀ ਨਹੀਂ ਹੈ, ਉਹ ਸੋਚਦਾ ਪਤਾ ਨਹੀਂ ਕੌਣ ਆ ਗਿਆ। ਬਾਬਾ ਜੀ ਮੈਂ ਦੁਨੀਆ ਵਿੱਚ ਦੁਬਾਰਾ ਨਹੀਂ ਆਉਣਾ ਚਾਹੁੰਦੀ ਸੱਚੇ ਪਾਤਸ਼ਾਹ, मेरे ते दया मेर करियो, भजन सिमरन बनाइयो बाबा जी। थैंक यू बाबा जी बहुत बहुत। बाबा जी यही क्वेश्चन है मेरा। जब मैं छोटी थी ना, मैं पाठ पूजा करती थी। जब से 1 साल हुआ मैंने आपका नाम दाम लिया है, तो मैं ये सभी कहते हैं कि मुझे धूप जोत नहीं करनी चाहिए। बेटा जो सच्ची जोत है ना वो तो अंदर करनी है, ठीक है ना। हमने क्या किया बेटा कि हमने इन चीज़ों के बारे अपने ग्रंथों पोथियों में पढ़ा तो हम इनको बाहर करना शुरू कर दिया। मगर जो सच्ची जोत है, अंतर जोत निरंतर बाणी साचे साहिब स्यों लिव लाई, ठीक है ना। जोत का मतलब है प्रकाश। प्रकाश का सहारा क्यों चाहिए? क्योंकि बेटा जो अंधकार है, अंधेरे में कुछ दिखाई नहीं देता, तो इसलिए इंसान अज्ञानता में आ जाता है क्योंकि कुछ दिखाई नहीं देता। हमें प्रकाश चाहिए। प्रकाश हमें कहाँ से मिलता है? हम सोचते हैं जोत से मिलता है, ठीक है ना। वो मगर वो अंदर है, बाहर नहीं। सो बाहर हमने ग्रंथों पोथियों को पढ़ा, अंदर जाने की वाकफियत नहीं रही तो हमने बाहर जोतें जलानी शुरू कर दी बेटा। मगर ये तो अंदर का प्रकाश चाहिए ना, तभी तो अंदर जागृतता आएगी। बाहर तो
रोशनी की कोई कमी नहीं है, कमी तो अंदर है ना, तो फिर ज्योत भी अंदर चाहिए। जब भी मैं भजन पर बैठती हूँ ना बाबा जी, सिमरन तो करती रहती हूँ, ध्यान पता नहीं कहाँ रह जाता है। तो बेटा ध्यान अपने आप आएगा, आप सिमरन करती जाएं, जैसे जैसे मन में एकाग्रता आएगी ना, अपने आप ध्यान आएगा। ठीक है बाबा जी। पापा जी, सिमरन नीचे बैठ के करना चाहिए, बेड पे बैठ के कर सकते हैं हम भजन? जितने मर्जी बह के कर लो, करो जरूर। हाँ जी बाबा जी। अब मेरे परिवार में अपनी दया मेहर करना बाबा जी। ਬਾਬਾ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਮੈਨੂੰ ਬਹੁਤ ਵਧੀਆ ਜ਼ਿੰਦਗੀ ਦਿੱਤੀ ਹੈ ਤੇ ਬਹੁਤ ਸਾਰੀਆਂ ਖੁਸ਼ੀਆਂ ਦਿੱਤੀਆਂ ਨੇ। ਬਾਬਾ ਜੀ ਜਦੋਂ ਵੀ ਮੈਂ ਸਿਮਰਨ ਦੇ ਬੈਠਣ ਦੀ ਕੋਸ਼ਿਸ਼ ਕਰਦਾ ਤਾਂ ਮੇਰਾ ਮਨ ਬਹੁਤ ਜ਼ਿਆਦਾ ਭਟਕਦਾ ਹੈਗਾ, ਜਿੰਨਾ ਵੀ ਖਿੱਚਣ ਦੀ ਕੋਸ਼ਿਸ਼ ਕਰਦਾ ਫਿਰ ਵੀ ਬਹੁਤ ਜ਼ਿਆਦਾ ਭਟਕਦਾ ਹੈਗਾ। ਬੇਟਾ ਮਨ ਨੇ ਤਾਂ ਆਪਣਾ ਜੋ ਉਹਨੂੰ ਆਦਤ ਪਈ ਵੀ ਉਸੇ ਤਰ੍ਹਾਂ ਚੱਲਣਾ ਹੈ। ਹੁਣ ਆਪਾਂ ਦੇਖਣਾ ਕਿ ਸਾਡੇ ਵਾਸਤੇ ਕੀ ਬਿਹਤਰ ਹੈ ਬੇਟਾ। ਸਾਰੀ ਉਮਰ ਮੈਂ ਆਪਾਂ ਮਨ ਦੀ ਚਾਕਰੀ ਕਰਨੀ ਹੈ ਕਿ ਖੁਦ ਮੁਖਤਿਆਰ ਹੋਣਾ ਹੈ। ਸਾਰੀ ਉਮਰ ਕੋਈ ਹੋਰ ਘੰਟੀ ਵਜਾਊਗਾ ਤਾਂ ਆਪਾਂ ਭੱਜਾਂਗੇ ਕਿ ਆਪਾਂ ਘੰਟੀ ਖੁਦ ਵਜਾਣੀ ਹੈ। ਸੋ ਇਸ ਕਰਕੇ ਬੇਟਾ ਜਦੋਂ ਵੀ ਭਜਨ ਸਿਮਰਨ 'ਚ ਬੈਠਦੇ ਹੋ, ਪਹਿਲਾਂ ਸੋਚ ਕੇ ਬੈਠੋ ਕਿ ਆਪਾਂ ਕਿਉਂ ਭਜਨ ਸਿਮਰਨ ਕਰ ਰਹੇ ਹਾਂ। ਮਕਸਦ ਹੈ ਕਿ ਮਾਲਕ ਦਾ ਸ਼ੁਕਰ ਕਰੀਏ ਔਰ ਮਨ ਨੂੰ ਕਾਬੂ ਕਰੀਏ। ਜੇ ਆਪਾਂ ਮਨ ਦੇ ਅਧੀਨ ਹੋ ਕੇ ਜੀਣਾ ਤਾਂ ਬੇਟਾ ਫਿਰ ਸਾਰੀ ਉਮਰ ਮੁਹਤਾਜ ਹੋ ਕੇ ਜਾਵਾਂਗੇ। ਕਰੋ। ਮੈਨੂੰ ਗੁੱਸਾ ਬਹੁਤ ਜ਼ਿਆਦਾ ਹੁੰਦਾ ਹੈਗਾ, ਬਹੁਤ ਕੋਸ਼ਿਸ਼ ਕਰਦਾ ਪਰ ਫਿਰ ਵੀ ਬਹੁਤ ਹੱਲ ਕੀ ਹੁੰਦਾ ਹੈ? ਮਿਲਦਾ ਗੁੱਸੇ ਨਾਲ ਕੁਛ? ਨੁਕਸਾਨ ਹੀ ਹੁੰਦਾ, ਫਾਇਦਾ ਕੀ ਹੁੰਦਾ? ਹੁਣ ਤੁਸੀਂ ਮੈਨੂੰ ਸਵਾਲ ਪੁੱਛਿਆ, ਜੇ ਮੈਂ ਗੁੱਸੇ ਨਾਲ ਜਵਾਬ ਦੇਵਾਂ ਤੁਹਾਨੂੰ ਚੰਗਾ ਲੱਗੂਗਾ ਬੇਟਾ? ਤੁਸੀਂ ਇਹੀ ਕਹੋਗੇ ਜੀ ਪਿਆਰ ਨਾਲ ਵੀ ਗੱਲ ਕਰ ਸਕਦੇ ਹੋ, ਤਾਂ ਬੇਟਾ ਫਿਰ ਸਾਨੂੰ ਵੀ ਉਸੇ ਤਰ੍ਹਾਂ ਚੱਲਣਾ ਚਾਹੀਦਾ ਹੈਗਾ। ਜ਼ਿੰਦਗੀ ਬਹੁਤ ਛੋਟੀ ਹੈ ਬੇਟਾ ਗਿਲੇ ਸ਼ਿਕਵਿਆਂ ਨੂੰ ਫੜਨ ਵਾਸਤੇ। ਅੱਗੇ ਵਧੀਏ ਨਾ। ਬਾਬਾ ਜੀ ਮੈਨੂੰ 4-5 ਦਿਨ ਤੋਂ ਫੀਲ ਹੋ ਰਿਹਾ ਸੀ ਮੇਰੀ ਤੁਹਾਡੇ ਨਾਲ ਮੁਲਾਕਾਤ ਹੋਣ ਵਾਲੀ ਹੈ। ਅੱਜ ਤੁਸੀਂ ਮੇਰੇ ਨਾਲ ਮੁਲਾਕਾਤ ਕਰਕੇ ਮੈਨੂੰ ਬਹੁਤ ਵੱਡਾ ਤੋਹਫਾ ਦਿੱਤਾ ਜ਼ਿੰਦਗੀ ਦਾ, ਮੈਨੂੰ ਕਦੀ ਨਹੀਂ ਭੁੱਲ ਸਕਦਾ। ਹੁਣ ਇਹਦਾ ਫਿਰ ਫਾਇਦਾ ਇਹ ਕਰ ਕਿ ਹੁਣ ਆਪਾਂ ਗੁੱਸਾ ਨਹੀਂ ਕਰਨਾ। ਭਜਨ ਦੀ ਸਿਮਰਨ ਦੀ ਦਾਤ ਬਖਸ਼ਣ ਬਾਬਾ ਜੀ, ਸਦਾ ਮਿਹਰਬਾਨ। ਥੈਂਕ ਯੂ ਬਾਬਾ ਜੀ ਇੱਥੇ ਤੱਕ ਲਿਆਉਣ ਲਈ। ਬਾਬਾ ਜੀ ਮੇਰੀ ਇਨਲਾਉਸ ਫੈਮਿਲੀ ਕਿਤੇ ਹੋਰ ਜਾਂਦੇ ਆ ਤੇ ਮੈਂ ਉੱਥੋਂ ਹੀ ਨਾਮਦਾਨ ਲਿਆ ਸੀ, ਪਰ ਮੇਰਾ ਮਨ ਨਹੀਂ ਲੱਗਦਾ, ਮੈਂ ਇੱਥੋਂ ਲੈ ਲਾ। ਤੁਹਾਡੇ ਉੱਤੇ ਮਨਸਰ ਹੈ ਬੇਟਾ, ਜਿੱਥੇ ਤੁਹਾਨੂੰ ਕੰਫਰਟ ਲੈਵਲ ਹੈ। ਦੇਖੋ ਬੇਟਾ ਮਕਸਦ ਸਾਰਿਆਂ ਦਾ ਇੱਕੋ ਹੈ, ਇਹ ਨਹੀਂ ਕਿ ਕਿਸੇ ਹੋਰ ਦਾ ਅਲੱਗ ਹੈ ਤਾਂ ਦੂਜੇ ਦਾ ਅਲੱਗ ਹੈ ਬੇਟਾ। ਮਕਸਦ ਹੈ ਕਿ ਮਾਲਿਕ ਦੇ ਨਾਲ ਕਿਵੇਂ ਆਪਣੇ ਆਪ ਨੂੰ ਜੋੜਨਾ ਹੈ। ਠੀਕ ਹੈ ਨਾ। ਹੁਣ ਆਪਣੇ ਨਜ਼ਰੀਏ ਦੀ ਗੱਲ ਹੈ, ਕੋਈ ਕਿਸੇ ਨਾਲ ਜੁੜਿਆ, ਕੋਈ ਕਿਸੇ ਨਾਲ ਜੁੜਿਆ, ਮਿਲੂਗਾ ਆਪਣੀ ਕਰਨੀ ਦਾ। ਇਹ ਨਾ ਸੋਚੋ ਕਿ ਜੀ ਮੈਂ ਉੱਥੋਂ ਛੱਡ ਕੇ ਇੱਥੇ ਆ ਜਾਊਂਗੀ ਤਾਂ ਜ਼ਿਆਦਾ ਹੋ ਜਾਊਗਾ, ਜਾਂ ਉੱਥੇ ਚਲੇ ਜਾਊਂਗੀ ਤਾਂ ਜ਼ਿਆਦਾ ਹੋ ਜਾਊਗਾ। ਮਿਲੂਗਾ ਆਪਣੀ ਕਰਨੀ ਦਾ। ਸੋ ਜਿੱਥੇ ਵੀ ਤੁਸੀਂ ਸੋਚਦੇ ਹੋ ਕਿ ਆਪਣੇ ਆਪ ਨੂੰ ਨਾਲ ਜੋੜ ਕੇ ਉਸ ਚੀਜ਼ ਨੂੰ ਕਰਨੀ ਵਿੱਚ ਨਿਭਾ ਸਕਦੇ ਹੋ, ਉੱਥੇ ਚੱਲੋ। ਬਾਬਾ ਜੀ ਬੱਚਿਆਂ ਤੇ ਹਸਬੈਂਡ ਤੇ ਕਿਰਪਾ ਬਣਾਈ ਰੱਖਿਓ। ਬਾਬਾ ਜੀ ਮੇਰਾ ਛੋਟਾ ਬ੍ਰਦਰ ਹੈ, ਬਾਬਾ ਜੀ ਡਰਿੰਕ ਬਹੁਤ ਕਰਦਾ, ਜੇ ਅਸੀਂ ਮਨਾ ਕਰਦੇ ਹਾਂ ਤਾਂ ਕਲੇਸ਼ ਹੁੰਦਾ ਹੈ। ਬੇਟਾ ਪਿਆਰ ਨਾਲ ਸਮਝਾਈਦਾ ਹੁੰਦਾ, ਗਿਲੇ ਸ਼ਿਕਵਿਆਂ ਨਾਲ ਤਾਂ ਫਿਰ ਉਹਨੂੰ ਜਸਟੀਫਿਕੇਸ਼ਨ ਮਿਲ ਜਾਂਦੀ ਹੈ ਬੇਟਾ। ਐ ਨਹੀਂ ਗਾ। ਦੇਖੋ ਕੋਈ ਵੀ ਆਦਤ ਜੇ ਕਿਸੇ ਨੂੰ ਪੈ ਜੇ ਨਾ, ਉਹਨੂੰ ਛੱਡਣਾ ਕੋਈ ਆਸਾਨ ਨਹੀਂ ਹੁੰਦਾ। ਔਰ ਜੇ ਉਹਨੇ ਛੱਡਣੀ ਵੀ ਹੈ ਤਾਂ ਜਿੰਨਾ ਚਿਰ ਉਹਨੂੰ ਕੋਈ ਸਹਾਰਾ ਨਹੀਂ ਮਿਲੂਗਾ, ਛੱਡਣਾ ਮੁਸ਼ਕਿਲ ਹੋ ਜਾਂਦਾ ਹੈ। ਸੋ ਇਸ ਕਰਕੇ ਪ੍ਰੇਮ ਔਰ ਪਿਆਰ ਦੇ ਨਾਲ ਉਹਨੂੰ ਇੰਨਾ ਪਿਆਰ ਦਿਓ ਕਿ ਉਹਨੂੰ ਵੀ ਮਹਿਸੂਸ ਹੋਵੇ ਕਿ ਤੁਹਾਡੀ ਖੁਸ਼ੀ ਵਾਸਤੇ ਉਹ ਕੁਝ ਕਰਨਾ ਚਾਹਵੇ। ਜੇ ਗਿਲੇ ਸ਼ਿਕਵੇ ਕਰੋਗੇ ਨਹੀਂ ਛੱਡ ਪਾਊਗਾ ਬੇਟਾ। ਬਾਬਾ ਜੀ ਥੈਂਕ ਯੂ ਫॉर ਲਵਿੰਗ ਹਸਬੈਂਡ ਐਂਡ ਬੱਚੇ। ਬਾਬਾ ਜੀ ਬੱਚਿਆਂ ਨੇ ਕਿਹਾ ਸੀ ਰਾਸਤਾ ਵੀ ਜ਼ਰੂਰ ਕਰ ਦਿਓ ਬਾਬਾ ਜੀ ਨੂੰ, ਜੇ ਤੁਹਾਡੀ ਟਰਨ ਆ ਗਈ। ਥੈਂਕ ਯੂ ਬਾਬਾ ਜੀ। ਬਾਬਾ ਜੀ ਮੇਰਾ ਸਵਾਲ ਹੈ ਕਿ ਮਨ ਬੇਚੈਨ ਰਹਿੰਦਾ ਹੈ, ਮੈਂਟਲ ਬ੍ਰੇਕਡਾਊਨ, ਸੈਲਫ ਡਾਊਟ, ਇਹ ਸਭ ਚੀਜ਼ਾਂ ਰਹਿੰਦੀਆਂ ਨੇ, ਆਪਾਂ ਸਾਨੂੰ ਕੀ ਕਰਨਾ ਚਾਹੀਦਾ ਕਿ ਇਹ ਸਭ ਨਾ ਹੋਵੇ? ਬੇਟਾ ਇਹ ਜਿਹੜਾ ਮੈਂਟਲ ਆਪਣਾ ਬ੍ਰੇਕਡਾਊਨ ਹੈ ਜਾਂ ਡਿਪਰੈਸ਼ਨ ਹੈ ਜਾਂ ਹੋਰ ਕੁਛ ਹੈ, ਕੀ ਹੈ? ਜਦੋਂ ਮਨ ਆਪਣੇ ਸਪੀਡ ਤੋਂ ਜ਼ਿਆਦਾ ਤੇਜ਼ ਹੋ ਜਾਂਦਾ ਹੈ ਬੇਟਾ। ਠੀਕ ਹੈ ਨਾ। ਹੁਣ ਗੱਡੀ ਬਹੁਤ ਤੇਜ਼ ਹੋ ਜੂਗੀ ਤਾਂ ਬੇਕਾਬੂ ਹੋ ਜੂਗੀ ਬੇਟਾ। ਹੁਣ ਜਿਵੇਂ ਇੱਕ ਕਿਤਾਬ ਹੈ, ਤੁਸੀਂ ਕਿਤਾਬ ਪੜ੍ਹਨੀ ਹੈ, ਇੱਕ ਇੱਕ ਪੰਨਾ ਕਰਕੇ ਚੱਲੋਗੇ ਨਾ, ਪੜ੍ਹ ਵੀ ਸਕਦੇ ਹੋ, ਸਮਝ ਵੀ ਸਕਦੇ ਹੋ। ਮਗਰ ਜੇ ਆਪਾਂ ਕਿਤਾਬ ਨੂੰ ਲੈ ਕੇ ਜੇ ਐਂ ਫਲਿੱਪ ਕਰ ਦਿਆਂਗੇ ਤਾਂ ਕੁਛ ਵੀ ਨਹੀਂ ਸਮਝ ਆਉਣਾ ਬੇਟਾ। ਸੋ ਜਦੋਂ ਆਪਾਂ ਡਾਕਟਰ ਕੋਲੇ ਵੀ ਜਾਂਦੇ ਹਾਂ, ਡਾਕਟਰ ਜਿਹੜੀ ਦਵਾਈ ਦਿੰਦਾ ਹੈ, ਉਹ ਦਵਾਈ ਦਾ ਮਤਲਬ ਹੈ ਕਿ ਮਨ ਨੂੰ ਕਿਵੇਂ ਹੌਲੀ ਕਰਨਾ ਹੈ। ਸੋ ਜੇ ਆਪਾਂ ਮਨ ਨੂੰ ਕਾਬੂ ਕਰਾਂਗੇ, ਮਨ ਨੂੰ ਸਹੀ ਪਾਸੇ ਲਾਵਾਂਗੇ, ਤਾਂ ਇਹ ਚੀਜ਼ਾਂ ਹੋ ਨਹੀਂ ਸਕਦੀਆਂ ਬੇਟਾ।
ਹੁਣ ਅੱਜ ਕੱਲ ਦੇ ਬੱਚੇ ਬੇਟਾ ਜਲਦਬਾਜ਼ੀ, ਹਰ ਇੱਕ ਚੀਜ਼ ਜਲਦੀ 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 ਜਲਦੀ। ਹੁਣ ਉਹ ਹੋਣਾ ਨਹੀਂ ਗਾ ਜਿਵੇਂ ਅਸੀਂ ਸੋਚਦੇ ਹਾਂ ਨਾ। ਸਾਡੀ ਸੋਚ ਦੇ ਨਾਲ ਜ਼ਿੰਦਗੀ ਚੱਲ ਸਕਦੀ ਹੈ ਬੇਟਾ, ਦੁਨੀਆ ਚੱਲ ਸਕਦੀ ਹੈ। ਤੇ ਜੇ ਮੈਂ ਸੋਚਾਂ ਕਿ ਜੇ ਮੇਰੇ ਮਰਜ਼ੀ ਨਾਲ ਨਹੀਂ ਚੱਲੀ ਤਾਂ ਮੈਂ ਤਾਂ ਬਸ ਕਰ ਲੈਣਾ ਕੁਛ, ਤਾਂ ਨੁਕਸਾਨ ਕਿਹਦਾ ਬੇਟਾ? ਸੋ ਆਪਾਂ ਨੂੰ ਸਮਝ ਜਾ ਕਿ ਚੱਲਣਾ ਚਾਹੀਦਾ ਹੈ ਕਿ ਸਾਰਾ ਕੁਝ ਮੇਰੀ ਮਰਜ਼ੀ ਦੇ ਨਾਲ ਨਹੀਂ ਹੋ ਸਕਦਾ। ਜੇ ਸਾਡੀ ਮਰਜ਼ੀ ਦੇ ਨਾਲ ਹੋਣ ਲੱਗ ਪਿਆ ਤਾਂ ਦੁਨੀਆ 'ਚ ਤਬਾਹੀ ਮਚ ਜੂਗੀ। ਕਈ ਵਾਰੀ ਹੋਊਗਾ, ਕਈ ਵਾਰੀ ਨਹੀਂ ਹੋਊਗਾ। ਤਾਂ ਜਿੰਨੀ ਖੁਸ਼ੀ ਦੇ ਨਾਲ ਜਦੋਂ ਸਾਡੀ ਮਰਜ਼ੀ ਦੇ ਨਾਲ ਹੁੰਦਾ ਹੈ, ਜਿੰਨੀ ਉਦੋਂ ਖੁਸ਼ੀ ਹੁੰਦੀ ਹੈ, ਉਨੀ ਖੁਸ਼ੀ ਉਦੋਂ ਹੋਣੀ ਚਾਹੀਦੀ ਹੈ ਜਦੋਂ ਨਹੀਂ ਹੁੰਦਾ। ਮਾਲਕ ਦਾ ਭਾਣਾ ਵਰਤ ਗਿਆ। ਸੋ ਜੇ ਇਹੋ ਜਿਹੀ ਸੋਚ ਰੱਖਾਂਗੇ ਕਦੇ ਵੀ ਟੈਨਸ਼ਨ ਨਹੀਂ ਹੋ ਸਕਦੀ। ਮਗਰ ਜੇ ਮੈਂ ਸੋਚਾਂ ਕਿ ਬਈ ਮੇਰੀ ਮਰਜ਼ੀ ਦੇ ਨਾਲ ਸਾਰਾ ਕੁਝ ਹੋਵੇ, ਉਹ ਹੋ ਨਹੀਂ ਸਕਦਾ ਬੇਟਾ। ਬਾਬਾ ਜੀ ਮੇਰਾ ਦੂਜਾ ਸਵਾਲ ਹੈ ਕਿ ਸੁਸਾਇਟੀ ਵਿੱਚ ਬਹੁਤ ਕੁਝ ਹੋ ਰਿਹਾ ਹੈ ਸਾਡੇ ਆਲੇ ਦੁਆਲੇ, ਕਿ ਸਾਨੂੰ ਉਸ ਚੀਜ਼ ਪਰ ਰਿਐਕਟ ਕਰਨਾ ਚਾਹੀਦਾ ਹੈ ਹਮੇਸ਼ਾ, ਮਤਲਬ ਇਨ ਅ ਗੁੱਡ ਵੇ? ਦੋਨੋਂ ਚੀਜ਼ਾਂ ਹੈ ਬੇਟਾ। ਦੂਜੇ ਨੂੰ ਆਪਾਂ ਉਹੀ ਦੇ ਸਕਦੇ ਹਾਂ ਜੋ ਮੇਰੇ ਕੋਲੇ ਹੈ, ਠੀਕ ਹੈ ਨਾ। ਮੇਰੇ ਕੋਲੇ 100 ਰੁਪਏ ਹੈ, ਮੈਂ ਤੁਹਾਨੂੰ 90 ਦੇ ਸਕਦਾ। ਜੋ ਮੇਰੇ ਕੋਲੇ ਹੈ ਨਹੀਂ, ਮੈਂ ਦੇ ਨਹੀਂ ਸਕਦਾ, ਠੀਕ ਹੈ। ਹੁਣ ਸੁਸਾਇਟੀ 'ਚ ਜੋ ਕੁਝ ਹੋ ਰਿਹਾ ਹੈ, ਮੈਂ ਸੋਚਾਂ ਕਿ ਵੀ ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਵੀ ਆਪਣੀ ਆਵਾਜ਼ ਉਠਾਵਾਂ, ਪਰ ਉਹਦੇ ਨਾਲ ਮੈਂ ਘਰ 'ਚ ਆਪਣਾ ਕਲੇਸ਼ ਪਾ ਲਾਂ ਜਾਂ ਮੇਰੇ ਮਨ ਤੇ ਟੈਨਸ਼ਨ ਹੋ ਜੇ, ਤਾਂ ਮੈਂ ਕੀ ਕੀਤਾ ਬੇਟਾ? ਸੋ ਪਹਿਲਾਂ ਤਾਂ ਮੈਂ ਆਪਣਾ ਘਰ ਠੀਕ ਕਰਨਾ ਹੈ, ਮੈਂ ਆਪਣੀ ਨੀਂਹ ਬਣਾਉਣੀ ਹੈ, ਆਪਣੇ ਆਪ ਨੂੰ ਇਹੋ ਜਿਹੀ ਅਵਸਥਾ ਵਿੱਚ ਲੈ ਕੇ ਆਉਣਾ ਹੈ ਕਿ ਜੇ ਮੈਂ ਬੋਲਾਂ ਤਾਂ ਮੇਰੀ ਆਵਾਜ਼ ਦੀ ਕਦਰ ਹੋਵੇ। ਤੇ ਜੇ ਮੇਰੀ ਆਵਾਜ਼ ਦੀ ਕਦਰ ਹੀ ਨਹੀਂ ਹੋਣੀ ਤੇ ਇੱਕ ਜਣਾ ਹੋਰ ਬੋਲਣ ਲੱਗ ਪਿਆ ਤਾਂ ਕੀ ਫਾਇਦਾ ਹੋਇਆ ਬੇਟਾ? ਸੋ ਵਕਤ ਦੇਖ ਕੇ, ਔਰ ਜਦੋਂ ਤੁਸੀਂ ਉਸ ਚੀਜ਼ ਦਾ ਉਹਨੂੰ ਪੂਰਾ ਕਰ ਸਕੋ। ਮੈਂ ਬੋਲਿਆ ਤਾਂ ਅੱਗੇ ਕਿਸੇ ਨੇ ਡਾਂਟ ਮਾਰਤੀ ਜਾਂ ਅੱਗੇ ਕਿਸੇ ਨੇ ਹੋਰ ਕੁਝ ਕਹਿਤਾ, ਮੈਂ ਘਬਰਾ ਕੇ ਘਰੇ ਬਹਿ ਗਿਆ, ਕੀ ਫਾਇਦਾ ਹੋਇਆ? ਬੋਲੋ ਉਦੋਂ ਜਦੋਂ ਨਿਭਾ ਸਕੋ। ਸ਼ੁਕਰੀਆ ਬਾਬਾ ਜੀ। ਬਾਬਾ ਜੀ ਜਾਣੇ ਅਣਜਾਣੇ ਚ ਬਹੁਤ ਗਲਤੀਆਂ ਹੋਈਆਂ, ਬਾਬਾ ਜੀ ਬਖਸ਼ ਦਿਓ। ਬੇਟਾ ਮੈਂ ਕੌਣ ਹੁੰਦਾ ਬਖਸ਼ਣ ਵਾਲਾ? ਮੈਂ ਨਹੀਂ ਗਾ ਬੇਟਾ। ਦੇਖੋ ਮੈਂ ਕੋਈ ਜੱਜ ਨਹੀਂ ਗਾ ਕਿ ਮੈਂ ਇੱਥੇ ਬਹਿ ਕੇ ਸਜ਼ਾ ਸੁਣਾਵਾਂ ਜਾਂ ਦੱਸਾਂ ਠੀਕ ਕੀ ਹੈ ਗਲਤ ਕੀ ਹੈ ਬੇਟਾ। ਜਿਵੇਂ ਮਾਂ-ਬਾਪ ਬੇਟਾ ਸਿਰਫ ਸਲਾਹ ਦੇ ਸਕਦੇ ਆ। ਹੁਣ ਜੋ ਤੁਹਾਡੀ ਕਰਨੀ ਹੈ ਉਹਦਾ ਭੁਗਤਾਨ ਤੁਹਾਨੂੰ ਦੇਣਾ ਪਊਗਾ, ਭਾਵੇਂ ਚੰਗਾ ਭਾਵੇਂ ਮਾੜਾ ਹੈ ਬੇਟਾ। ਸੋ ਇਸ ਕਰਕੇ ਬੇਟਾ ਇਹ ਤਾਂ ਸਾਨੂੰ ਸੋਚ ਵਿਚਾਰ ਕਰਨ ਦੀ ਲੋੜ ਹੈਗੀ ਹੈ। ਸਿੱਖੋ। ਇਹ ਠੀਕ ਹੈਗਾ ਕਿ ਕੋਈ ਵੀ ਇੱਥੇ ਪਰਫੈਕਟ ਨਹੀਂ ਗਾ, ਕੋਈ ਵੀ ਨਹੀਂ ਕਹਿ ਸਕਦਾ ਮੈਂ ਕਦੇ ਗਲਤੀ ਨਹੀਂ ਕੀਤੀ, ਮਗਰ ਗਲਤੀ ਕਰਕੇ ਸਿੱਖ ਕੇ ਜੀਵਨ ਨੂੰ ਸਵਾਰਾਂਗੇ, ਬਖਸ਼ਿਸ਼ ਹੀ ਬਖਸ਼ਿਸ਼ ਹੈ। ਮਗਰ ਜੇ ਮੈਂ ਗਲਤੀ ਕੀਤੀ ਮਾਫੀ ਮੰਗ ਲਈ, ਗਲਤੀ ਕੀਤੀ ਮਾਫੀ ਮੰਗ ਲਈ, ਫਿਰ ਬੇਟਾ ਬੋਝ ਮੈਨੂੰ ਚੁੱਕਣਾ ਪਊਗਾ, ਔਰ ਜਿੰਨਾ ਬੋਝ ਹੋਊਗਾ ਉਨਾ ਮੈਂ ਨੀਚੇ ਦਬੀ ਜਾਊਂਗਾ ਬੇਟਾ। ਸੋ ਇਸ ਕਰਕੇ ਫਾਇਦਾ ਨੁਕਸਾਨ ਤਾਂ ਸਾਡਾ ਹੀ ਹੈ ਬੇਟਾ। ਜੇ ਮੈਨੂੰ ਪਤਾ ਹੈ ਕਿ ਕਿਸੇ ਚੀਜ਼ ਵਿੱਚ ਨੁਕਸਾਨ ਹੀ ਨੁਕਸਾਨ ਹੈ ਤਾਂ ਮੈਂ ਉਹ ਕਿਉਂ ਕਹੂੰਗਾ ਬੇਟਾ, ਕਿਉਂ ਕੰਮ ਕਰੂੰਗਾ ਜਾਂ ਕਿਉਂ ਗੱਲ ਕਹੂੰਗਾ। ਹੁਣ ਆਪਾਂ ਸਾਰੀ ਉਮਰ ਜਿਹੜੀਆਂ ਆਪਾਂ ਗੱਲਾਂ ਕਹਿ ਬੈਠਦੇ ਹਾਂ ਇੱਕ ਦੂਜੇ ਨੂੰ ਜਾਂ ਕੰਮ ਕਰ ਬੈਠਦੇ ਹਾਂ, ਜੇ ਉਹਦੇ ਵਿੱਚ ਫਾਇਦਾ ਹੀ ਨਹੀਂ ਤਾਂ ਕਿਉਂ ਕਰਦੇ ਹਾਂ ਅਸੀਂ? 5 ਮਿੰਟ ਦੀ ਖੁਸ਼ੀ, ਉਹਦੇ ਬਾਅਦ ਸਾਲ ਮੈਨੂੰ ਉਹਦਾ ਬੋਝ ਪਿਆ ਰਵੇ, ਤਾਂ ਮੈਨੂੰ ਸਿਆਣਾ ਕੀ ਨਹੀਂ ਕਹੂਗਾ ਬੇਟਾ? ਬਾਬਾ ਜੀ ਸੋਚ ਕੇ ਚੱਲੋ ਜੀ, ਹਿੰਮਤ ਬਖਸ਼ਣਾ ਬਾਬਾ ਜੀ, ਰਿਪੀਟ ਨਾ ਹੋਏ ਗਲਤੀਆਂ। ਤੇ ਬਾਬਾ ਜੀ ਭਜਨ ਸਿਮਰਨ ਚ ਦਿਲ ਨਹੀਂ ਲੱਗਦਾ, ਨੈਗੇਟਿਵ ਥਾਟਸ ਬਹੁਤ ਆਉਂਦੇ ਆ ਬੇਟਾ। ਦਿਲ ਤਾਂ ਲਗਾਉਣਾ ਪਊਗਾ ਨਾ ਬੇਟਾ, ਉਹੀ ਲੋੜ ਦੀ ਗੱਲ ਹੈ। ਕਿਹਨੂੰ ਲੋੜ ਹੈ? ਲੋੜ ਤਾਂ ਸਾਨੂੰ ਹੈ ਨਾ। ਇਸ ਵਕਤ ਹਰੇਕ ਦੇ ਉੱਤੇ ਇੰਨਾ ਬੋਝ ਹੈ, ਜ਼ਿੰਮੇਵਾਰੀਆਂ ਸਾਡੇ ਤੋਂ ਚੁੱਕੀਆਂ ਨਹੀਂ ਜਾ ਰਹੀਆਂ। ਜ਼ਿੰਦਗੀ ਦੀ ਐਨ ਲੜਾਈ ਬਣੀ ਪਈ ਹੈ। ਹੁਣ ਸਹਾਰਾ ਚਾਹੀਦਾ। ਭਜਨ ਸਿਮਰਨ ਕਰਾਂਗੇ, ਸਹਾਰਾ ਮਿਲੂਗਾ, ਨਿਭਾ ਪਾਵਾਂਗੇ। ਜੇ ਅਸੀਂ ਭਜਨ ਸਿਮਰਨ ਦਾ ਸਹਾਰਾ ਨਹੀਂ ਲਿੱਤਾ, ਸਾਡੇ ਤੋਂ ਤਾਂ ਬੋਝ ਚੱਕਿਆ ਨਹੀਂ ਜਾਣਾ ਬੇਟਾ, ਤੇ ਫਿਰ ਤਾਂ ਮੈਂ ਤਾਂ ਦਬ ਕੇ ਨੀਚੇ ਰਹਿ ਜਾਊਂਗਾ। ਤੇ ਲੋੜ ਤਾਂ ਮੈਨੂੰ ਹੈ ਬੇਟਾ। ਆਪਾਂ ਆਪਣੀ ਲੋੜ ਨੂੰ ਮਨ ਮਾਰ ਕੇ ਨੌਕਰੀ ਤੇ ਵੀ ਜਾਂਦੇ ਹਾਂ, ਕੀ ਕੁਛ ਨਹੀਂ ਕਰਦੇ, ਔਰ ਜਿੱਥੋਂ ਸਾਰਾ ਕੁਝ ਮਿਲਣਾ ਹੈਗਾ ਉਹਨੂੰ ਆਪਾਂ ਭੁੱਲੇ ਬੈਠੇ। ਮਿਲੂਗਾ ਅੰਦਰੋਂ ਮਿਲੂਗਾ ਬੇਟਾ, ਬਾਹਰੋਂ ਨਹੀਂ ਮਿਲਣ ਲੱਗ ਗਿਆ। ਤੇ ਝੂਠੀਆਂ ਤਸੱਲੀਆਂ ਜਿਹੜਾ ਆਪਾਂ ਸੋਚਦੇ ਹਾਂ ਪੈਸੇ ਦੇ ਨਾਲ, ਅਹੁਦੇ ਦੇ ਨਾਲ ਜਾਂ ਰਿਸ਼ਤੇਦਾਰੀਆਂ ਦੇ ਨਾਲ ਕੁਝ ਹੋ ਜਾਊਗਾ, ਨਹੀਂ ਹੋਣ ਲੱਗਾ ਬੇਟਾ।
ਹਿੰਮਤ ਮਿਲੂ, ਅੰਦਰੋਂ ਮਿਲੂ ਕਿ ਬਾਬਾ ਜੀ ਫੈਮਿਲੀ ਤੇ ਮਿਹਰ ਬਣਾਏ ਰੱਖਣਾ, 2 ਬੱਚੀਆਂ 1 ਭਤੀਜਾ ਬਾਬਾ ਜੀ, ਉਹਨਾਂ ਤੇ ਬਖਸ਼ਿਸ਼ ਕਰਨਾ, ਰੂਹਾਨੀਅਤ ਨਾਲ ਜੋੜਨਾ ਬਾਬਾ ਜੀ ਉਹਨਾਂ ਨੂੰ।